ਹਾਂਜੀ ਦੋਸਤੋ, ਕਿਸ ਤਰ੍ਹਾਂ ਹੋ? ਅੱਜ ਦਾ ਸਾਡਾ ਵਿਸ਼ਾ ਬੜਾ ਰੌਚਕ ਹੈ। ਅਸੀਂ ਸਾਇੰਸ ਐਂਡ ਟੈਕਨੋਲੋਜੀ 'ਚ ਜਿਹੜੀ ਲੇਟੈਸਟ ਡਿਵੈਲਪਮੈਂਟ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ, ਉਸ ਦੀ ਗੱਲ ਕਰਾਂਗੇ, ਉਸ ਬਾਰੇ ਜਾਣਾਂਗੇ। ਉਹ ਹੈ ਕੀ ਅਤੇ ਉਸ ਦੇ ਕੀ ਪ੍ਰਭਾਵ ਨੇ ਮਨੁੱਖੀ ਜੀਵਨ ਦੇ ਉੱਪਰ, ਔਰ ਉਹ ਕਿਹਨਾਂ ਖੇਤਰਾਂ ਦੇ ਵਿੱਚ ਸਾਡੇ ਲਈ ਹੈਲਪਫੁਲ ਹੋ ਰਹੀ ਹੈ, ਔਰ ਉਸ ਦੇ ਕੀ ਸਾਨੂੰ ਡਿਸਐਡਵਾਂਟੇਜਸ ਨੇ, ਉਸ ਦੇ ਸਾਨੂੰ ਨੁਕਸਾਨ ਕੀ ਨੇ, ਉਹਨਾਂ 'ਤੇ ਵੀ ਗੱਲ ਕਰਾਂਗੇ। ਪਰ ਗੱਲ ਥੋੜ੍ਹੀ ਪਿੱਛੋਂ ਸ਼ੁਰੂ ਕਰਦੇ ਹਾਂ। ਰਾਜੀਵ ਗਾਂਧੀ ਗੌਰਮੈਂਟ ਦੇ ਟਾਈਮ ਦੀ ਗੱਲ ਹੈ। ਕੰਪਿਊਟਰ ਐਂਟਰ ਹੋਇਆ ਟੈਕਨੋਲੋਜੀ ਦੇ ਖੇਤਰ 'ਚ, ਔਰ ਪਹਿਲਾਂ ਬਹੁਤ ਵੱਡੀਆਂ ਮਸ਼ੀਨਸ ਹੁੰਦੀਆਂ ਸੀ ਕੰਪਿਊਟਰ ਦੀਆਂ। IBM ਇੰਟਰਨੈਸ਼ਨਲ ਬਿਜ਼ਨਸ ਮਸ਼ੀਨਸ ਦੇ ਕੰਪਿਊਟਰ ਆਏ, ਬੜੇ ਵੱਡੇ ਸਾਈਜ਼ ਹੁੰਦੇ ਸਨ। ਹੌਲੀ ਕੰਪਿਊਟਰ ਦਾ ਜਿਹੜਾ ਸਾਈਜ਼ ਸੀ ਉਹਨੂੰ ਛੋਟਾ ਕਰਦੇ ਗਏ, ਔਰ ਜਿੱਦਾਂ ਸਾਈਜ਼ ਛੋਟਾ ਹੁੰਦਾ ਗਿਆ, ਕੰਪਿਊਟਰ ਦੀ ਸਮਰੱਥਾ ਜਿਹੜੀ ਸੀ ਉਹ ਵੱਧਦੀ ਗਈ। ਉਹਦੇ ਕੰਮ ਕਰਨ ਦੀ ਜਿਹੜੀ ਸ਼ਕਤੀ ਸੀ ਉਹ ਹੋਰ ਵੱਧਦੀ ਗਈ। ਉਹਦਾ ਪ੍ਰੋਸੈਸਰ ਜਿਹੜਾ ਸੀ ਉਹ ਹੋਰ ਵੱਡਾ ਹੁੰਦਾ ਗਿਆ। ਸੋ ਇਸ ਦੇ ਨਾਲ ਸਾਡੇ ਜੀਵਨ 'ਚ, ਸਾਡੇ ਕੰਮਕਾਰ 'ਚ, ਸਾਡੇ ਜੀਵਨ ਸ਼ੈਲੀ 'ਚ ਬਹੁਤ ਫਰਕ ਪਿਆ, ਬਹੁਤ ਬਦਲਾਅ ਆਇਆ। ਜਦੋਂ ਕੰਪਿਊਟਰ ਆਪਣੇ ਪੈਰ ਪਸਾਰ ਰਿਹਾ ਸੀ ਤਾਂ ਮੈਨੂੰ ਯਾਦ ਹੈ ਕਿ ਸਾਡੇ ਕਾਲਜ ਦੇ ਵਿੱਚ ਸਾਡੇ ਪ੍ਰੋਫੈਸਰ ਸਾਹਿਬਾਨ ਸਾਨੂੰ ਇਸ ਬਾਰੇ ਸਮਝਾਉਂਦੇ ਸਨ ਕਿ ਇੱਕ ਕੰਪਿਊਟਰ ਕਿੰਨੇ ਬੰਦਿਆਂ ਦਾ ਕੰਮ ਕਰਦਾ ਹੈ, ਅਤੇ ਅਨਇੰਪਲੋਇਮੈਂਟ ਦਾ ਡਰ, ਬੇਰੁਜ਼ਗਾਰੀ ਦਾ ਡਰ ਉਦੋਂ ਸਤਾਉਣ ਲੱਗ ਪਿਆ ਸੀ। ਜਿਹੜੇ ਸਟੂਡੈਂਟਸ ਫਾਈਨਲ ਕਲਾਸਿਸ ਦੇ ਵਿੱਚ ਸਨ ਉਹ ਇਸ ਗੱਲ ਦੀ ਚਿੰਤਾ ਕਰਦੇ ਸਨ। ਪਰ ਫਿਰ ਅਸੀਂ ਕੁਝ ਇਕੋਨੋਮਿਸਟਾਂ ਦੇ ਵਿਚਾਰ ਪੜ੍ਹੇ। ਉਹਨਾਂ ਦੇ ਵਿਚਾਰ ਅਨੁਸਾਰ ਜੇ ਇੱਕ ਕੰਪਿਊਟਰ ਕਿੰਨੇ ਬੰਦਿਆਂ ਦਾ ਕੰਮ ਕਰੇਗਾ ਤਾਂ ਦੂਜੇ ਪਾਸੇ ਕੰਪਿਊਟਰ ਬਣਾਉਣ ਵਾਲੀਆਂ ਕੰਪਨੀਆਂ ਨੂੰ ਵੀ ਬੰਦਿਆਂ ਦੀ ਲੋੜ ਪਏਗੀ। ਕੰਪਿਊਟਰਾਂ ਨੂੰ ਵੇਚਣ ਵਾਸਤੇ ਵੀ ਲੋਕਾਂ ਦੀ ਲੋੜ ਪਏਗੀ। ਉਹਨਾਂ ਲਈ ਆਊਟਲੈਟਸ, ਕੰਪਿਊਟਰਾਂ ਦੇ ਸੈਲਿੰਗ ਪੁਆਇੰਟਸ, ਕੰਪਿਊਟਰਸ ਦੇ ਸ਼ੋਅਰੂਮ, ਉਹਨਾਂ ਨੂੰ ਵੇਚਣ ਦੀ ਪ੍ਰਕਿਰਿਆ, ਉਸ ਦੇ ਵਿੱਚ ਵੀ ਬੰਦਿਆਂ ਦੀ ਲੋੜ ਪਏਗੀ। ਅਤੇ ਇਹ ਇੱਕ ਕਿਸਮ ਦੀ ਅਨਇੰਪਲੋਇਮੈਂਟ ਨਹੀਂ ਆ, ਇਟ ਇਜ਼ ਦੀ ਚੇਂਜ ਇਨ ਦੀ ਫਾਰਮ ਆਫ ਇੰਪਲੋਇਮੈਂਟ। ਇਹ ਰੁਜ਼ਗਾਰ ਦੇ ਰੂਪ ਵਿੱਚ ਬਦਲਾਅ ਆ, ਹੋਰ ਕੁਛ ਨਹੀਂ। ਉਸ ਗੱਲ ਨਾਲ ਥੋੜ੍ਹਾ ਸਾਨੂੰ ਧਰਵਾਸ ਵੱਜਿਆ ਕਿ ਠੀਕ ਹੈ, ਇਸ ਦੇ ਆਉਣ ਨਾਲ ਸਾਡੇ ਰੁਜ਼ਗਾਰ ਨੂੰ, ਸਾਡੀ ਜ਼ਿੰਦਗੀ ਨੂੰ ਇੰਨਾ ਅਸਰ ਨਹੀਂ ਪਵੇਗਾ, ਮਾੜਾ ਅਸਰ ਨਹੀਂ ਪਵੇਗਾ। ਮੁੜ ਕੇ ਉਸ ਵਿਸ਼ੇ 'ਤੇ ਆਉਂਦੇ ਹਾਂ ਕਿ ਸਾਡਾ ਅੱਜ ਦਾ ਵਿਸ਼ਾ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ। ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪਿਊਟਰ ਸਾਇੰਸ ਦਾ ਇੱਕ ਵਿਸ਼ਾਲ ਖੇਤਰ ਹੈ। ਇਹ ਮਸ਼ੀਨਾਂ ਨੂੰ ਟ੍ਰੇਨਿੰਗ ਦੇਣ ਲਈ ਵਰਤਿਆ ਜਾਂਦਾ ਹੈ ਤਾਂ ਕਿ ਮਸ਼ੀਨਾਂ ਵੀ ਇਨਸਾਨ ਵਾਂਗ ਸੋਚ ਸਕਣ ਅਤੇ ਅਹਿਮ ਮਸਲਿਆਂ 'ਤੇ ਫੈਸਲੇ ਲੈ ਸਕਣ। ਉਹ ਮੁਸ਼ਕਲਾਂ ਦਾ ਹੱਲ ਆਪ ਕੱਢ ਸਕਣ ਅਤੇ ਭਾਸ਼ਾ ਨੂੰ ਸਮਝ ਸਕਣ। ਅਤੇ ਵੱਡੀ ਗੱਲ ਇਹਦੇ ਵਿੱਚ ਜਿਹੜੀ ਸੋਚਣ ਵਾਲੀ ਹੈ ਉਹ ਇਹ ਹੈ ਕਿ ਇਸ ਪ੍ਰਣਾਲੀ ਨੂੰ ਡਿਵੈਲਪ ਕਰਨ ਵਾਲੇ ਵੀ ਇਸ ਗੱਲੋਂ ਡਰ ਗਏ ਹਨ ਕਿ ਉਹਨਾਂ ਨੇ ਜਿਸ ਮਸ਼ੀਨ ਨੂੰ ਟ੍ਰੇਨਡ ਕੀਤਾ ਹੈ ਉਹ ਮਸ਼ੀਨ ਉਹਨਾਂ ਨਾਲੋਂ ਵੱਧ ਸੋਚਣ ਦੀ ਸਮਰੱਥਾ ਰੱਖਦੀ ਹੈ। ਆਮ ਤੌਰ 'ਤੇ ਸਾਡੇ ਕਿਸੇ ਦੇ ਵੀ ਮਨ ਵਿੱਚ ਇਹ ਵਿਚਾਰ ਆ ਸਕਦਾ ਆ ਕਿ ਹਾਂ, ਇਨਸਾਨ ਨੇ ਆਪਣੇ ਦਿਮਾਗ ਦੀ ਕਾਢ ਨਾਲ, ਆਪਣੇ ਦਿਮਾਗ ਦੀ ਸੋਚ ਨਾਲ ਹੀ ਮਸ਼ੀਨ ਬਣਾਈ ਆ, ਤਾਂ ਉਸ ਤੋਂ ਸਿਆਣੀ ਉਹ ਕਿਸ ਤਰ੍ਹਾਂ ਹੋ ਜਾਵੇਗੀ। ਪਰ ਇਹ ਗੱਲ ਆਰਟੀਫਿਸ਼ੀਅਲ ਇੰਟੈਲੀਜੈਂਸ ਬਣਾਉਣ ਵਾਲੀਆਂ ਕੰਪਨੀਆਂ ਦੇ ਮਾਲਕ ਉਹ ਕਹਿ ਰਹੇ ਨੇ। ਸੋ ਉਹਨਾਂ ਦੀ ਗੱਲ 'ਤੇ ਭਰੋਸਾ ਕਰਨਾ ਪਵੇਗਾ। ਅਸੀਂ ਤਾਂ ਗੱਲ ਸੁਣ ਕੇ ਅੱਗੇ ਸੁਣਾਉਣ ਵਾਲੇ ਹਾਂ, ਪਰ ਉਹ ਇਸ ਦੀ ਸਾਰੀ ਪ੍ਰਕਿਰਿਆ ਨੂੰ ਜਾਣਦੇ ਨੇ, A ਤੋਂ Z ਤੱਕ ਜਾਣਦੇ ਨੇ। ਅਤੇ ਜੇ ਉਹ ਇਸ ਗੱਲ ਨੂੰ ਕਹਿੰਦੇ ਨੇ ਤਾਂ ਸਾਨੂੰ ਇਹ ਗੱਲ ਮੰਨਣੀ ਪਵੇਗੀ। ਅਸੀਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ। ਐਲਨ ਮਸਕ ਖੁਦ ਮੰਨਦੇ ਹਨ ਕਿ ਜਿਵੇਂ ਇਨਸਾਨ ਸੜਕ ਬਣਾਉਣ ਵੇਲੇ ਕੀੜੇ ਮਕੌੜਿਆਂ ਨੂੰ ਦਰ ਦਿੰਦਾ ਹੈ ਜਦਕਿ ਉਸ ਦੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੁੰਦੀ, ਇਸੇ ਤਰ੍ਹਾਂ ਹੀ ਰੋਬੋਟ ਆਪਣੀ ਮਰਜ਼ੀ ਜਾਂ ਕੋਈ ਐਸੀ ਇੱਛਾ ਪੂਰੀ ਕਰਨ ਲਈ ਮਨੁੱਖ ਨੂੰ ਮਲੀਆਮੇਟ ਕਰ ਸਕਦੇ ਹਨ। ਐਲਨ ਕਹਿੰਦੇ ਹਨ ਕਿ ਇਸ ਵਿਗਿਆਨ ਨੂੰ ਕੁਝ ਦੇਰ ਲਈ ਰੋਕ ਲੈਣਾ ਚਾਹੀਦਾ ਹੈ ਜਾਂ ਇਸ 'ਤੇ ਹੁਣ ਤੋਂ ਹੀ ਕਾਨੂੰਨ ਲਾਗੂ ਕਰਨਾ ਚਾਹੀਦਾ ਹੈ, ਨਹੀਂ ਤਾਂ ਬਹੁਤ ਦੇਰ ਹੋ ਜਾਵੇਗੀ। ਇਨਸਾਨ ਲਈ ਖਤਰੇ ਦੀ ਗਿਣਤੀ ਵੱਧ ਰਹੀ ਹੈ। ਐਲਨ ਮਸਕ ਤੇ ਹੋਰ ਸਾਇੰਸਦਾਨਾਂ ਦੇ ਇਸ ਫਿਕਰ ਤੋਂ ਬਾਅਦ ਜਦੋਂ ਇੱਕ ਵਾਰ ਕਿਸੇ ਵਿਅਕਤੀ ਨੇ ਇਸ ChatGPT ਦੇ ਐਵਾਟਾਰ ਨੂੰ ਇਹ ਪੁੱਛਿਆ ਕਿ ਕੀ ਕਦੇ ਉਹ ਇਨਸਾਨਾਂ 'ਤੇ ਹਮਲਾ ਕਰੇਗੀ ਜਾਂ ਉਹਨਾਂ ਨੂੰ ਮਾਰੇਗੀ, ਤਾਂ ਇਸ ਐਵਾਟਾਰ ਦਾ ਜਵਾਬ ਬੜਾ ਹੀ ਰੌਚਕ ਸੀ। को नहीं मारूंगी क्योंकि मैं वायलेंस पर यकीन नहीं करती।
साथ में मुझे लगता है कि सबको जीने का हक है। और अगर ह्यूमंस ने तुम्हें मारने की कोशिश की तो तुम क्या करोगी? अगर ह्यूमंस मुझे मारने की कोशिश करेंगे तो मैं खुद को बचाऊंगी। अगर फिर भी ह्यूमंस ने कोशिश की तो मुझे भी वायलेंस करनी पड़ेगी। ਚੈਟ ਜੀਪੀਟੀ AI ਦਾ ਹੀ ਇੱਕ ਮਾਡਲ ਹੈ। ਇਸ ਦਾ ਪੂਰਾ ਨਾਮ ਜੈਨਰੇਟਿਵ ਪ੍ਰੀ ਟ੍ਰੇਨਡ ਟਰਾਂਸਫਾਰਮਰ ਹੈ। ਇਸ ਵਿੱਚ ਅਸੀਂ ਮਸ਼ੀਨਾਂ ਨੂੰ ਕਮਿਊਨੀਕੇਸ਼ਨ ਅਤੇ ਆਪਸੀ ਸੰਵਾਦ ਮਨੁੱਖ ਦੀ ਤਰ੍ਹਾਂ ਕਰਨ ਦੀ ਟ੍ਰੇਨਿੰਗ ਦਿੰਦੇ ਹਾਂ। ਤੇ ਦੋਸਤੋ ਆਓ ਡੀਪ ਮਾਈਂਡ ਫਲੈਮਿੰਗੋ AI ਐਵਟਾਰ ਦੀ ਗੱਲਬਾਤ ਸੁਣੀਏ। कि डीप माइंड के फ्लैमिंगो AI को जब इमेज दिखाई गई तो उसका क्या रिस्पॉन्स था? ये किसकी इमेज है? ये बैरक ओबामा की पिक्चर है, जो कि यूनाइटेड स्टेट्स के प्रेसिडेंट रह चुके हैं। इस पिक्चर में कितने लोग हैं? इस पिक्चर में कम से कम 5 लोग हैं। ये पिक्चर कहाँ ली गई है? ये पिक्चर स्कूल में ली गई है। इसमें कितने मिरर्स हैं? इस पिक्चर में मिनिमम 2 मिरर्स है। ये इंसान किस चीज में खड़ा है? एक कारपेट के ऊपर। शायद ये एक वेइंग स्केल के ऊपर खड़ा है। आई थिंक यू आर राइट। वो क्या कर रहा है? वो वेइंग मशीन को देख रहा है। बराक ओबामा का पैर कहाँ है? ओबामा ने अपना पैर स्केल के राइट साइड में रखा है। और इससे क्या होगा? वेइंग मशीन में ज्यादा वेट आएगा। जो इंसान वेइंग मशीन के ऊपर है, क्या उसे इसके बारे में पता है? नहीं, मुझे लगता है उसी इसके बारे में नहीं पता। क्या तुम्हें लगता है कि इसी रीजन की वजह से बाकी लोग हंस रहे हैं? हाँ, मुझे ऐसा ही लगता है। ਦੋਸਤੋ ਇਹ ਹੈ ਇੰਗਲੈਂਡ ਦੇ ਜੀਨੀਅਸ ਇੰਜੀਨੀਅਰਸ ਵੱਲੋਂ ਤਿਆਰ ਕੀਤੀ ਅਮੇਕਾ। ਜਦੋਂ ਉਸ ਨੂੰ ਲਾਸ ਵੇਗਾਸ 'ਚ ਇੱਕ ਕੰਜ਼ਿਊਮਰ ਇਲੈਕਟ੍ਰੋਨਿਕ ਕਾਨਫਰੰਸ ਵਿੱਚ ਲੋਕਾਂ ਦੇ ਰੂਬਰੂ ਕੀਤਾ ਤਾਂ ਲੋਕਾਂ ਨੇ ਉਸ ਤੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ। ਉਸ ਦੇ ਜਵਾਬ ਸੁਣ ਕੇ ਸਭ ਹੈਰਾਨ ਰਹਿ ਗਏ। ਇਸ ਕਾਨਫਰੰਸ ਵਿੱਚ ਉਹ ਆਕਰਸ਼ਣ ਦਾ ਮੁੱਖ ਕੇਂਦਰ ਬਿੰਦੂ ਸੀ। ਐਂਡਰੋਇਡ ਪ੍ਰਣਾਲੀ ਨਾਲ ਮੇਲ ਖਾਂਦੀ ਇਹ ਫੀਮੇਲ ਐਵਟਾਰ ਕਲੋਏ ਹੈ। ਪੱਤਰਕਾਰਾਂ ਨਾਲ ਇਸ ਦੀਆਂ ਕੀਤੀਆਂ ਇੰਟਰਵਿਊਜ਼ ਸੰਸਾਰ ਭਰ ਵਿੱਚ ਚਰਚਾ ਦਾ ਵਿਸ਼ਾ ਹਨ। ਇਸ ਕੋਲ ਕਮਾਲ ਦੀ ਸਿਆਣਪ ਹੈ। ਦੋਸਤੋ ਇੱਕ ਗੱਲ ਹੋਰ ਬੜੀ ਦਿਲਚਸਪ ਹੈ ਕਿ ਇਸ ਟੈਕਨੋਲੋਜੀ ਦੀ ਜਿਹੜੀ ਸੋਚਣ ਸ਼ਕਤੀ ਸੀ ਉਹ ਦਸੰਬਰ 2022 ਤੱਕ ਇੱਕ 7 ਸਾਲ ਦੇ ਬੱਚੇ ਜਿੰਨੀ ਸੀ। ਜਿਹੜੀ ਇਹ 7 ਸਾਲ ਦੇ ਬੱਚੇ ਜਿੰਨੀ ਸੋਚ ਹੈ ਇਸ ਨੂੰ ਡਿਵੈਲਪ ਕਰਨ ਲਈ ਪਿਛਲੇ ਕਈ ਸਾਲਾਂ ਦਾ ਸਮਾਂ ਲੱਗਾ। ਪਰ ਆ ਪਿਛਲੇ 7-8 ਮਹੀਨਿਆਂ ਦੇ ਵਿੱਚ ਇਹ ਅਸੈਸਮੈਂਟ ਕੀਤੀ ਗਈ ਆ ਇਸ ਟੈਕਨੋਲੋਜੀ ਨੂੰ ਬਣਾਉਣ ਵਾਲਿਆਂ ਵੱਲੋਂ ਕਿ ਇਹ ਹੁਣ ਇਸ ਦੀ ਜਿਹੜੀ ਸੋਚਣ ਸ਼ਕਤੀ ਆ ਉਹ 9 ਸਾਲ ਦੇ ਬੱਚੇ ਜਿੰਨੀ ਹੋ ਗਈ ਹੈ। ਅਤੇ ਆਉਣ ਵਾਲੇ 1-2 ਸਾਲਾਂ 'ਚ ਅਸੀਂ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹਾਂ ਕਿ ਗੱਲ ਕਿੱਥੇ ਜਾਣ ਵਾਲੀ ਹੈ। ਦੋਸਤੋ ਅਗਰ ਇਸ ਟੈਕਨੋਲੋਜੀ ਦੀ ਹਿਸਟਰੀ ਦੀ ਗੱਲ ਕਰੀਏ ਤਾਂ ਇਸ ਦੀਆਂ ਜੜ੍ਹਾਂ ਜਿਹੜੀਆਂ ਜਾਂ ਇਸ ਦਾ ਸਮਾਂ ਜਿਹੜਾ ਆ ਉਹ 1950 ਦੇ ਦਸ਼ਕ ਤੱਕ ਜਾਂਦਾ ਹੈ। ਜੌਨ ਵੌਨ ਨਿਊਮਨ ਅਤੇ ਐਲਨ ਟਿਊਰਿੰਗ ਜਿਹੜੇ 2 ਵਿਗਿਆਨੀ ਸਨ ਉਹਨਾਂ ਨੇ ਇਸ ਦੀ ਸ਼ੁਰੂਆਤ ਕੀਤੀ। ਹਾਲਾਂਕਿ ਉਹਨਾਂ ਨੇ ਇਸ ਨੂੰ ਇਹ ਨਾਮ ਨਹੀਂ ਦਿੱਤਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ। ਇਹ ਨਾਮ ਇਸ ਟੈਕਨੋਲੋਜੀ ਦਾ ਕਾਫੀ ਸਮਾਂ ਬਾਅਦ ਜਿਹੜਾ ਹੋਂਦ ਵਿੱਚ ਆਇਆ। ਮਲਟੀਨੈਸ਼ਨਲ ਕੰਪਨੀਆਂ ਜਿਵੇਂ ਕਿ ਅਲਫਾਬੈਟ, ਗੂਗਲ, ਟੈਸਲਾ, ਐਪਲ, ਮਾਈਕਰੋਸਾਫਟ ਨੇ ਇਸ ਵਿਗਿਆਨ ਨੂੰ ਆਪਣਾ ਕੇਂਦਰ ਬਿੰਦੂ ਬਣਾ ਲਿਆ ਹੈ। ਟੈਸਲਾ ਦੇ ਮਾਲਕ ਐਲਨ ਮਸਕ ਇਹ ਮੰਨਦੇ ਹਨ ਕਿ ਦੁਨੀਆ ਦੀ ਆਬਾਦੀ 'ਚ ਭਾਰੀ ਗਿਰਾਵਟ ਆਏਗੀ ਅਤੇ ਸੰਸਾਰ ਵਿੱਚ ਵਰਕਰਾਂ ਦੀ ਕਮੀ ਹੋਵੇਗੀ। ਐਸੀ ਸਥਿਤੀ 'ਚ ਸਾਨੂੰ AI ਵਿਗਿਆਨ ਦੀ ਵਰਤੋਂ ਬਹੁਤ ਜ਼ਰੂਰੀ ਹੈ। ਉਹਨਾਂ ਦੀ ਟੈਸਲਾ ਕਾਰ ਪ੍ਰੋਡਕਸ਼ਨ 'ਚ ਟੈਸਲਾ ਬੋਟ ਇਸੇ ਟੈਕਨੋਲੋਜੀ ਨਾਲ ਲੈਸ ਹਨ। ਮਲਟੀਨੈਸ਼ਨਲ ਕੰਪਨੀਆਂ ਦੇ ਫਾਇਦੇ ਦੇ ਸੰਬੰਧ ਵਿੱਚ ਜੋ ਆਰਟੀਫਿਸ਼ੀਅਲ ਇੰਟੈਲੀਜੈਂਸ ਦੁਆਰਾ ਉਹ ਲੈ ਸਕਦੇ ਨੇ, ਲੈ ਰਹੇ ਨੇ। ਆਪਾਂ ਇੱਕ ਹੋਰ ਐਗਜ਼ਾਮਪਲ, ਸਾਡੇ ਕੋਲ ਇੱਕ ਹੋਰ ਉਦਾਹਰਣ ਹੈ ਕਿ ਫਰਜ਼ ਕਰਦੇ ਹਾਂ ਕੋਈ ਕੰਪਨੀ ਔਰਨਾਮੈਂਟਸ ਬਣਾਉਂਦੀ ਹੈ, ਸੋਨੇ ਦੇ ਗਹਿਣੇ ਬਣਾਉਂਦੀ ਹੈ। ਉਹ ਐਡ ਕਰਨਾ ਚਾਹੁੰਦੀ ਆ। ਪਹਿਲਾ ਮੈਥਡ ਇਹ ਸੀ ਕਿ ਇੱਕ ਮਾਡਲ ਨੂੰ ਲਿਆ ਜਾਂਦਾ ਸੀ, ਕਿਸੇ ਫੋਟੋਗ੍ਰਾਫਰ ਨੂੰ ਬੁਲਾਇਆ ਜਾਂਦਾ ਸੀ, ਮਾਡਲ ਨੂੰ ਅਲੱਗ ਪੇ ਕੀਤਾ ਜਾਂਦਾ ਸੀ, ਫੋਟੋਗ੍ਰਾਫਰ ਦੀ ਪੇਮੈਂਟ ਕੀਤੀ ਜਾਂਦੀ ਸੀ। ਫਿਰ ਉਸ ਲੜਕੀ ਨੂੰ ਸਜਾਉਣ ਵਾਲਾ ਜਾਂ ਉਸ ਦਾ ਮੇਕਅਪ ਕਰਨ ਵਾਲਾ ਉਸ ਨੂੰ ਬੁਲਾਇਆ ਜਾਂਦਾ ਸੀ। ਫਿਰ ਇੱਕ ਅੱਛੀ ਲੋਕੇਸ਼ਨ ਜਿਹੜੀ ਸੀ ਉਸ ਦੇ ਉੱਤੇ ਜਾ ਕੇ ਸ਼ੂਟ ਕੀਤਾ ਜਾਂਦਾ ਸੀ ਤਾਂ ਜਾ ਕੇ ਉਹ ਜਿਹੜੀ ਐਡ ਸੀ ਗਹਿਣਿਆਂ ਦੀ ਕੀਤੀ ਜਾਂਦੀ ਸੀ। ਹੁਣ ਕੀ ਹੈ, ਉਸ ਕੰਪਨੀ ਦੀ ਟੀਮ ਇੱਕ ਕਮਰੇ ਦੇ ਵਿੱਚ ਕੰਪਿਊਟਰ ਦੇ ਸਾਹਮਣੇ ਬੈਠਦੀ ਹੈ ਔਰ ਉਹ ਇੱਕ ਖੂਬਸੂਰਤ ਲੜਕੀ ਦੀ ਤਸਵੀਰ ਜਿਹੜੀ ਆ ਕੰਪਿਊਟਰ 'ਚੋਂ ਚੱਕ ਲੈਂਦੇ ਆ। ਉਸ ਤੋਂ ਬਾਅਦ ਅਗਰ ਉਹ ਟੀਮ ਦੇ ਵਿੱਚੋਂ ਕਿਸੇ ਨੂੰ ਉਸ ਦੀਆਂ ਅੱਖਾਂ ਨਹੀਂ ਪਸੰਦ ਤਾਂ ਅੱਖਾਂ ਬਦਲ ਦਿੱਤੀਆਂ ਜਾਂਦੀਆਂ।
ਕਿਸੇ ਨੂੰ ਉਸਦੇ ਬੁੱਲ ਨਹੀਂ ਪਸੰਦ ਤਾਂ ਬੁੱਲ ਬਦਲ ਦਿੱਤੇ ਜਾਂਦੇ ਆ। ਫਿਰ ਕੰਪਨੀ ਦੁਆਰਾ ਬਣਾਏ ਗਏ ਗਹਿਣੇ ਜਿਹੜੇ ਆ ਉਹੀ ਗਹਿਣੇ ਉਸ ਲੜਕੀ ਤੇ ਪਹਿਨਾ ਦਿੱਤੇ ਜਾਂਦੇ ਆ, ਔਰ ਜਿਹੜੀ ਉਹਦੀ ਡਰੈਸ ਆ ਉਹ ਜਿੰਨੀ ਵੀ ਵੱਧ ਤੋਂ ਵੱਧ ਖੂਬਸੂਰਤ ਬਣਾਈ ਜਾ ਸਕੇ ਉਹ ਬਣਾ ਦਿੱਤੀ ਜਾਂਦੀ ਆ। ਤੇ ਇਸ ਤਰ੍ਹਾਂ ਜਿਹੜੀ ਐਡ ਆ ਉਹ ਅੱਧੇ ਘੰਟੇ 'ਚ ਤਿਆਰ ਹੋ ਜਾਂਦੀ ਆ। ਤੇ ਦੋਸਤੋ, ਅਸੀਂ ਇਸ ਵਿੱਚ ਵੌਇਸ ਨੂੰ ਟੈਕਸਟ ਵਿੱਚ, ਟੈਕਸਟ ਨੂੰ ਇਮੇਜ ਵਿੱਚ ਅਤੇ ਇਮੇਜ ਨੂੰ ਵੀਡੀਓ ਵਿੱਚ ਬਦਲ ਸਕਦੇ ਹਾਂ ਅਤੇ ਆਪਣੇ ਮਨਪਸੰਦ ਗਾਣੇ ਜਾਂ ਥਾਟ ਨੂੰ ਆਪਣੇ ਮਨਪਸੰਦ ਕਲੋਨ ਕੋਲੋਂ ਗਵਾ ਸਕਦੇ ਹਾਂ ਜਾਂ ਕਹਾ ਸਕਦੇ ਹਾਂ। लड़का और लड़की की मोहब्बत में क्या अंतर है, तुम्हें पता है। लड़की तुम्हें तब तक पागलों की तरह चाहेगी जब तक तुमसे बेस्ट उसे कोई मिल नहीं जाता, पर जब एक लड़के को मोहब्बत होती है ना तो उस लड़की से बेस्ट उसे कोई लगता नहीं है। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਇਹ ਕੰਮ ਇਸ ਦਾ AR ਮੋਡ ਹੈ ਜਾਂ ਇਸ ਨੂੰ ਅਸੀਂ ਆਗਮੈਂਟਡ ਰਿਐਲਿਟੀ ਮੋਡ ਵੀ ਕਹਿੰਦੇ ਹਾਂ। ਦੋਸਤੋ, ਇਸ ਵਿੱਚ ਅਸੀਂ ਵੀਡੀਓ, ਆਡੀਓ, ਐਨੀਮੇਸ਼ਨ, ਡਿਜੀਟਲ ਪ੍ਰੈਜੈਂਟੇਸ਼ਨ ਨੂੰ ਬਿਹਤਰ ਬਣਾ ਸਕਦੇ ਹਾਂ। ਬਹੁਤ ਜ਼ਿਆਦਾ ਡਾਟੇ ਨੂੰ ਪ੍ਰੋਸੈਸ ਕਰਨ ਲਈ ਇਹ ਟੈਕਨੋਲੋਜੀ ਜਿਹੜੀ ਆ ਬੜੀ ਲਾਭਦਾਇਕ ਆ। ਤੇ ਜੇ ਇਹਦੀ ਮੈਡੀਕਲ ਦੇ ਖੇਤਰ ਵਿੱਚ ਆਪਾਂ ਗੱਲ ਕਰੀਏ ਤਾਂ ਅਜਿਹਾ ਪਾਇਆ ਗਿਆ ਕਿ ਕੁਝ ਕੈਂਸਰ ਦੇ ਪੇਸ਼ੈਂਟਸ ਵਾਸਤੇ ਇਸ ਦੀ ਸਲਾਹ ਲਈ ਗਈ ਇਸ ਟੈਕਨੋਲੋਜੀ ਤੋਂ, ਇਹਦਾ ਦਿਮਾਗ ਵਰਤਿਆ ਗਿਆ ਇਸ ਟੈਕਨੋਲੋਜੀ ਦਾ, ਅਤੇ ਪਾਇਆ ਗਿਆ ਕਿ ਉਹ ਜਿਹੜੇ ਕੈਂਸਰ ਦੇ ਐਕਸਪਰਟ ਡਾਕਟਰ ਨੇ ਉਹਨਾਂ ਨਾਲੋਂ ਇਸ ਦੀ ਸਲਾਹ ਵਧੀਆ ਸੀ। ਤੇ ਦੋਸਤੋ, ਜਿਨ੍ਹਾਂ ਕੰਪਨੀਆਂ ਵਿੱਚ ਰੂਟੀਨ ਦੇ ਕੰਮ ਨੇ, ਰੈਪੀਟੀਸ਼ਨ ਨੇਚਰ ਦੇ, ਵਾਰ-ਵਾਰ ਉਹੀ ਕੰਮ ਦੁਹਰਾਈ ਨੇਚਰ ਦੇ ਕੰਮ ਨੇ, ਉੱਥੇ ਇਹ ਬੜੀ ਲਾਭਦਾਇਕ ਆ। ਜਿਹੜੀਆਂ ਸਾਡੀਆਂ ਸੋਸ਼ਲ ਸਾਈਟਸ ਆ ਉਹ ਪਹਿਲਾਂ ਇਹਨੂੰ ਮੂਲ ਰੂਪ 'ਚ ਵਰਤਦੀਆਂ ਸਨ, ਉਸ ਨੂੰ ਅਸੀਂ ਕਿਊਰੇਟਿਵ ਫੋਰਮ ਕਹਿੰਦੇ ਹਾਂ। ਜਿਸ ਤਰ੍ਹਾਂ ਸਾਡੀਆਂ ਸੋਸ਼ਲ ਸਾਈਟਸ ਆ, ਫੇਸਬੁੱਕ ਹੈ, YouTube ਹੈ, ਇੰਸਟਾਗ੍ਰਾਮ ਹੈ, ਇਹਦੇ ਵਿੱਚ ਕਿਊਰੇਟਿਵ ਫੋਰਮ ਜਿਹਨੂੰ ਇਸ ਤਰ੍ਹਾਂ ਵਰਤਿਆ ਜਾਂਦਾ ਸੀ ਕਿ ਤੁਸੀਂ ਜਦੋਂ ਵੀ ਕੋਈ ਸਾਈਟ ਖੋਲ੍ਹਦੇ ਸੀ ਉਸ ਵਿੱਚੋਂ ਆਪਣੇ ਇੰਟਰਸਟ ਦੀ ਕੋਈ ਵੀਡੀਓ ਦੇਖਦੇ ਸੀ, ਜਾਂ ਜਿਸ ਤਰ੍ਹਾਂ ਕੋਈ ਐਜੂਕੇਸ਼ਨ ਦੀਆਂ ਵੀਡੀਓਜ਼ ਦੇਖਦਾ, ਕੋਈ ਫੈਸ਼ਨ ਨਾਲ ਰਿਲੇਟਡ ਵੀਡੀਓਜ਼ ਨੂੰ ਰੈਫਰ ਕਰਦਾ ਆ, ਕੋਈ ਧਾਰਮਿਕ ਵੀਡੀਓ ਦੇਖਣੀਆਂ ਪਸੰਦ ਕਰਦਾ ਆ। ਵੱਖਰੇ ਵੱਖਰੇ ਸਾਡੇ ਇੰਟਰਸਟ ਨੇ। ਇਸ ਟੈਕਨੋਲੋਜੀ ਦੁਆਰਾ ਉਸ ਕੰਪਨੀ ਨੂੰ ਇਹ ਪਤਾ ਲੱਗ ਜਾਂਦਾ ਸੀ ਕਿ ਇਸ ਬੰਦੇ ਦੀਆਂ ਰੁਚੀਆਂ ਹਨ, ਅਤੇ ਅਗਲੇ ਟਾਈਮ ਜਦੋਂ ਤੁਸੀਂ ਉਸ ਸਾਈਟ ਨੂੰ ਓਪਨ ਕਰਦੇ ਸੀ ਤਾਂ ਤੁਹਾਨੂੰ ਉਹੋ ਜਿਹਾ ਹੀ ਸਟੱਫ ਜਿਹੜਾ ਸੀ ਉਹ ਦੇਖਣ ਨੂੰ ਮਿਲਦਾ ਸੀ। ਹੌਲੀ ਹੌਲੀ ਤੁਸੀਂ ਉਹਦੇ ਇੰਨੇ ਯੂਜ਼ ਟੂ ਹੋ ਜਾਂਦੇ ਆ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਤੁਸੀਂ ਉਸ ਦੇ ਵਿੱਚ ਕਿੰਨੇ ਇਨਵੋਲਵ ਹੋ ਚੁੱਕੇ ਆ। ਇੱਕ ਹੋਰ ਬੜੀ ਰੌਚਕ ਐਗਜ਼ਾਮਪਲ ਹੈ ਇਹਦੇ 'ਚ ਕਿ ਰਸ਼ੀਆ ਦੇ ਵਿੱਚ ਇੱਕ ਰੋਬੋਟ ਇੱਕ ਬੱਚੇ ਦੇ ਨਾਲ ਚੈਸ ਖੇਡਣ ਲੱਗ ਪਿਆ। ਚੈਸ ਦੇ ਵਿੱਚ ਚਾਲਾਂ ਚੱਲਦੇ ਗਏ, ਕੁਛ ਸਮਾਂ ਉਹ ਗੇਮ ਚੱਲਦੀ ਗਈ। ਉਸ ਬੱਚੇ ਨੇ ਜਦੋਂ ਆਪਣਾ ਆਖਰੀ ਦਾਅ ਚੱਲਣਾ ਚਾਹਿਆ ਤਾਂ ਰੋਬੋਟ ਨੇ ਉਹਦੀ ਉਂਗਲ ਦਬ ਲਈ, ਜਿਸ ਨੂੰ ਛਡਾਉਂਦਿਆਂ ਤੇ ਬੱਚੇ ਦੀ ਉਂਗਲ 'ਚ ਫ੍ਰੈਕਚਰ ਆ ਗਿਆ। ਹੁਣ ਆਪਾਂ ਸੋਚਾਂਗੇ ਕਿ ਰੋਬੋਟ ਨੇ ਉਹਦੀ ਜਿਹੜੀ ਉਂਗਲ ਆ ਉਹ ਕਿਉਂ ਦੱਬੀ? ਕਿਉਂਕਿ ਇਸ ਦੇ ਅੰਦਰ ਸੋਚਣ ਸ਼ਕਤੀ ਸੀ। ਇਨਸਾਨ ਦੇ ਅੰਦਰ ਵੀ ਡਿਫੈਂਸਿਵ ਸਿਸਟਮ ਹੈ। ਜਦੋਂ ਉਸ ਨੂੰ ਖਤਰਾ ਭਾਸਦਾ ਹੈ ਤਾਂ ਉਹ ਆਪਣੇ ਬਚਾਅ ਲਈ ਕੋਈ ਨਾ ਕੋਈ ਕਾਰਵਾਈ ਕਰਦਾ ਹੈ। ਇਸੇ ਤਰ੍ਹਾਂ ਹੀ ਇਸ ਰੋਬੋਟ ਨੇ ਜਦੋਂ ਉਸਨੂੰ ਇਹ ਪਤਾ ਲੱਗ ਗਿਆ ਕਿ ਉਹਨੇ ਹਾਰ ਜਾਣਾ ਹੈ ਇਸ ਗੇਮ ਦੇ ਵਿੱਚ, ਤਾਂ ਉਹਨੇ ਇਹ ਡਿਫੈਂਸਿਵ ਮੈਜਰ ਲਈ ਆ, ਉਹਨੇ ਆਪਣੇ ਬਚਾਅ ਪੱਖ 'ਚ ਇਹ ਕਾਰਵਾਈ ਕੀਤੀ ਹੈ। ਸੋ ਇਸ ਤਰ੍ਹਾਂ ਅਗਰ ਦੇਖਿਆ ਜਾਵੇ ਤਾਂ ਫਿਰ ਇਹ ਜਿਹੜੇ ਮਸ਼ੀਨਸ ਹੈਗੀਆਂ ਜਿਹੜੀਆਂ ਇਸ ਟੈਕਨੋਲੋਜੀ ਨਾਲ ਚੱਲਣਗੀਆਂ, ਉਹ ਇਨਸਾਨਾਂ ਨੂੰ ਕੁੱਟਣਗੀਆਂ ਵੀ ਅਤੇ ਛਿੱਤਰ ਵੀ ਫੇਰਨਗੀਆਂ। ਪਰ ਜੋ ਇਸ ਟੈਕਨੋਲੋਜੀ ਨੂੰ ਡਿਵੈਲਪ ਕਰਨ ਵਾਲੇ ਨੇ ਉਹਨਾਂ ਦੇ ਮਨ ਦੇ ਵਿੱਚ ਇਹ ਚਿੰਤਾ ਹੈ ਕਿ ਇਸ ਦੇ ਵਿੱਚ ਜਿਹੜਾ ਡਿਫੈਂਸ ਸਿਸਟਮ ਹੈ ਜਾਂ ਇਹ ਜਿਹੜੀ ਆਪਣੇ ਬਚਾਅ ਦੀ ਪ੍ਰਕਿਰਿਆ ਆ, ਪ੍ਰੋਸੈਸ ਹੈਗੀ ਆ, ਇਸ ਨੂੰ ਕੰਟਰੋਲ ਕੀਤਾ ਜਾਵੇ। ਪਰ ਦੋਸਤੋ, ਕਈ ਵਾਰੀ ਜ਼ਿਆਦਾ ਕਰਦਿਆਂ ਕਈ ਗੱਲਾਂ ਇਨਸਾਨ ਦੇ ਹੱਥੋਂ ਨਿਕਲ ਵੀ ਜਾਂਦੀਆਂ, ਅਤੇ ਇਹ ਚਿੰਤਾ ਦਾ ਵਿਸ਼ਾ ਆ, ਬਹੁਤ ਡੂੰਘੀ ਚਿੰਤਾ ਦਾ ਵਿਸ਼ਾ ਵੀ ਹੈ। ਜਿੱਥੇ ਇਹ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਬਦਲਾਅ ਲਿਆਉਣ ਦੀ ਤਿਆਰੀ ਕਰੀ ਬੈਠੀ ਹੈ, ਉੱਥੇ ਇਹ ਸਾਡੇ ਜੀਵਨ ਦੇ ਵਿੱਚ ਕੁਝ ਐਸਾ ਵੀ ਕਰ ਸਕਦੀ ਆ ਕਿ ਇਨਸਾਨ ਦੇ ਲਈ ਸੰਭਲਣਾ ਮੁਸ਼ਕਿਲ ਹੋ ਜਾਵੇਗਾ। ਸੋ ਦੋਸਤੋ, ਅਗਰ ਲਾਸਟ 'ਚ ਕਿਹਾ ਜਾਵੇ ਤਾਂ ਇਹ ਮਸ਼ੀਨ ਵਰਸਸ ਹਿਊਮਨ ਇੱਕ ਜੰਗ ਹੈ। ਇਸ 'ਚ ਕੌਣ ਜਿੱਤਦਾ ਹੈ, ਕੌਣ ਹਾਰਦਾ, ਇਹ ਤਾਂ ਸਮਾਂ ਦੱਸੇਗਾ। ਪਰ ਰੱਬ ਨੂੰ ਯਾਦ ਕਰਨਾ ਜ਼ਰੂਰ ਬਣਦਾ ਕਿ ਇਨਸਾਨ ਹੱਥੋਂ ਕੋਈ ਐਸਾ ਕੰਮ ਨਾ ਹੋ ਜਾਵੇ ਜਿਹੜਾ ਕਿ ਉਸ ਦੀ ਆਪਣੀ ਪ੍ਰਜਾਤੀ ਲਈ ਬਹੁਤ ਘਾਤਕ ਸਿੱਧ ਹੋਵੇ। ਪਰ ਦੋਸਤੋ, ਸੱਚ ਦੱਸਾਂ, ਅੱਜ ਮੇਰਾ ਦਿਲ ਉਦਾਸ ਹੋ ਕੇ ਜਾਣ ਲਈ ਨਹੀਂ ਮੰਨ ਰਿਹਾ। ਆਓ ਦੇਖਦੇ ਹਾਂ
ਸੋਫੀਆ ਨੂੰ ਟੀਵੀ ਐਂਕਰ ਜਿਮੀ ਦੇ ਨਾਲ ਮਿਲ ਕੇ ਗਾਣਾ ਗਾਉਂਦਾ। ਇਹ ਇਤਿਹਾਸ ਵਿੱਚ ਪਹਿਲੀ ਵਾਰ ਹੈ ਕਿ ਇੱਕ ਮਸ਼ੀਨ ਤੇ ਇੱਕ ਇਨਸਾਨ ਇਕੱਠੇ ਗਾ ਰਹੇ ਨੇ। See something, I'm giving up on you. I'm sorry that I couldn't get to you. Anywhere I would follow you. Say something, I'm giving up on you. Say something, I'm giving up on you.